सो दोस्तों एक बार फिर वतन दूर दे विच स्वागत है और वतन दूर दे विच आज खास करके थोड़े वतन दे नाल सांझ पा रहे हैं पंजाब दे नाल। पंजाब दे रूरल अते डेवलपमेंट मंत्री सरदार सिकंदर सिंह मलूका अक्सर थोड़े नाल कैनेडा दे विच भी बहुत वक्रे वक्रे चैनल जरूर हुंदे रहिंदे ने। अज वतन दूर दे राही कुछ गल्लां बातां करांगे। सो मंत्री साहब सब तो पहले जी आयां जी। हांजी सो आपां जिथे गल्लबात करांगे क्योंकि तुहानूं पता कि कैनेडा दे जिहड़े पंजाबी आ पंजाब दे नाल बहुत नेड़े जुड़े हुए आ। जिथे आपां पंजाब दे अज दे दौर दी गल करांगे और पिछले दिन तुहाडा कैनेडा दा टूर होया उहदी गल्लबात करांगे और फ्यूचर च तुहाडियां की प्लानिंग है उहदी गल्लबात करांगे। पर उस तों पहलां मैं शुरू करांगा तुहाडी कि तुसीं सियासत च किद्दां आए और किद्दां किन्ना क सफर हो गया तुहाडा। वेखो बड़ा वधिया क्वेश्चन है, छोटा हर बंदे ते होणा चाहीदा कि कोई बंदा सियासत दे विच किवें आया। हांजी कई बंदे सियासत दे विच बड़ी मेहनत करके आउंदे ने, कई बंदे वैसे ही आ जांदे ने हालात दे नाल। किसे नूं कोई जिहदा प्यो लीडर हुंदा है, किसे दा बहुत नेड़े दा नज़दीक हुंदा। मैं तुहानूं गल दस्सदा कि साडे परिवार दे विच कोई सियासी बंदा नहीं सीगा। मेरे बाप नरोल धारक किसान सन, कोई साडा रिश्तेदार भी लीडर नहीं सी। मैं तो शुरू तों लैके कम करके अपनी मेहनत करके मैं सारे दबे इत्थों तक पहुंचे हैं। मैं शुरू तों लैके सरदार प्रकाश सिंह जी बादल दे नाल रहा, मार्गदर्शन मेरे नाल सरदार बलविंदर सिंह भूंगर जो साडे कट्ठा जिला हुंदा सी बठिंडा उहदे रहे ने। मैनूं पढ़दे हुंदे सियासत दा शौक सी। मैं कोई छेवीं सत्त विच पढ़दे जो अखबार नहीं सी जांदे हुंदे, डाक राहीं अखबार जांदे हुंदे सी, मैं उदों भी अखबार ला के पढ़दा हुंदा सीगा। सो सियासत मैं अपने छोटी उम्र दे विच ही, मैनूं छे महीने पहला हुंदा पिंड दा मैं सरपंच बणा, फिर हौली हौली हो गया मैं MLA बणा, फिर गुरू ने मैं समझदा कि मेरियां जो इच्छावां सन मैनूं सरपंच भी पिंड दा बनण दा मौका मिलिया, मैनूं लैंडमार्क बैंक पंजाब दा भी सेवा करन दा मौका मिलिया, ते मैनूं MLA बन के गया। वाहिगुरू ने कृपा की, बाल साहब ने कृपा की, पंजाब दे विच वजीर बनण दा मौका मिलिया। सो मेरियां जिहड़ियां इच्छा सन जो मैं मन दे विच सोचिया सीगा उह सारियां वाहिगुरू ने ते पार्टी ने पूरियां कीतियां। उहदे लई मैं वाहिगुरू दा उचेचे तौर ते ते पार्टी दा खास तौर ते धन्नवाद। ਬਿਲਕੁਲ ਜੀ, ਮਲੂਕਾ ਪਿੰਡ ਬਠਿੰਡੇ ਇਲਾਕੇ ਦਾ ਬੜਾ ਵੱਡਾ ਪਿੰਡ ਆ। ਸੋ ਤੁਹਾਡੀ ਜ਼ਿੰਦਗੀ ਦੇ ਤਜਰਬੇ 'ਚ ਇੱਕ ਮੇਰਾ ਛੋਟਾ ਜਿਹਾ ਸਵਾਲ, ਕਿਉਂਕਿ ਜਿਹੜੇ ਕੈਨੇਡਾ 'ਚ ਪੰਜਾਬੀ ਵਸਦੇ ਉਹ ਸਿਆਸਤ ਨਾਲ ਬੜੇ ਜੁੜੇ, ਬੜਾ ਜਿਹੜਾ ਭਾਗ ਲੈਂਦੇ ਆ ਹਰ ਪਾਰਟੀ ਵੱਲੋਂ, ਸੋ ਸੇਵਾ ਅਤੇ ਸਿਆਸਤ 'ਚ ਕਿੰਨਾ ਕੁ ਫਰਕ ਹੈ? ਦੇਖੋ ਗੱਲ ਇਹ, ਤੁਹਾਡਾ ਇਹ ਵੀ ਸਵਾਲ ਤੁਹਾਡਾ ਬਹੁਤ ਵਧੀਆ ਹੈ। ਅੱਜ ਦੀ ਜਿਹੜੀ ਸਿਆਸਤ ਆ ਇਹ ਸੇਵਾ ਘੱਟ ਰਹੇਗੀ ਅਤੇ ਮੇਵਾ ਜ਼ਿਆਦਾ ਬਣਦੀ ਜਾਂਦੀ ਹੈ, ਜਿੱਥੋਂ ਲੋਕਾਂ ਨੂੰ ਸਿਆਸਤ ਬੰਦਿਆਂ ਨਾਲ ਨਫ਼ਰਤ ਵੀ ਹੁੰਦੀ ਜਾਂਦੀ ਹੈ ਆਪਣੇ ਸਿਸਟਮ ਦੇ ਵਿੱਚ, ਜਿਹੜੀ ਕਿ ਮੈਂ ਸਮਝਦਾ ਨਹੀਂ ਹੋਣੀ ਚਾਹੀਦੀ। ਜਦੋਂ ਮੈਂ ਸਰਪੰਚ ਬਣਿਆ ਪਿੰਡ ਦਾ, ਮੈਂ ਬੜੀ ਛੋਟੀ ਉਮਰ 'ਚ ਬਣ ਗਿਆ ਸੀ, ਮੇਰਾ ਉਦੋਂ ਉਮਰ ਵੀ ਨਹੀਂ ਸੀ ਸਰਪੰਚ ਬਣਦੀ, ਮੈਨੂੰ ਫਿਰ ਵੀ ਬਣਾ ਤਾ ਸੀਗਾ। ਮੈਂ 12 ਸਾਲ ਪਿੰਡ ਦੀ ਸੋਸਾਇਟੀ ਦਾ ਪ੍ਰਧਾਨ ਰਿਹਾ, ਲਗਾਤਾਰ 12 ਸਾਲ ਮਾਰਕੀਟ ਸੋਸਾਇਟੀ ਹੈ ਉਹਦਾ ਪ੍ਰਧਾਨ ਰਿਹਾ। 90 ਤੋਂ ਲੈ ਕੇ ਮੈਂ ਅੱਜ ਤੱਕ ਜ਼ਿਲ੍ਹਾ ਅਕਾਲੀ ਜਥੇ ਦਾ ਪ੍ਰਧਾਨ ਚਲਾ ਜਾਂਦਾ, 25 ਸਾਲ ਹੋ ਗਏ, ਥੋੜ੍ਹਾ ਸਮਾਂ ਨਹੀਂ ਹੁੰਦਾ, ਕਦੇ ਕੋਈ ਬੰਦਾ ਮੇਰੇ ਨਾਲ ਨਾਰਾਜ਼ ਨਹੀਂ ਹੋਇਆ। ਸਾਡਾ ਉਸ ਵੇਲੇ ਇਹੀ ਹੁੰਦਾ ਸੀ ਜਦੋਂ ਅਸੀਂ ਸਰਪੰਚ ਹੁੰਦੇ ਸੀ, ਅਸੀਂ ਕੰਮ ਕਰੀਏ ਲੋਕਾਂ ਦੇ ਵੱਧ ਤਾਂ ਕਿ ਲੋਕ ਸਾਨੂੰ ਚੰਗਾ ਕਹਿਣ। ਹਾਂਜੀ ਉਸ ਵੇਲੇ ਕੋਈ ਇਹ ਤਾਂ ਸੋਚਿਆ ਹੀ ਨਹੀਂ ਹੁੰਦਾ ਸੀ ਮਨ ਦੇ ਵਿੱਚ ਵੀ ਕੋਈ ਕਰਪਸ਼ਨ ਕਰਨੀ ਹੈ ਜਾਂ ਕੋਈ ਹੋਰ ਹੁੰਦਾ। ਕਦੇ ਅਸੀਂ ਆਪਦੀ ਜ਼ਿੰਦਗੀ 'ਚ ਨਾ ਕਦੇ DA ਨਾ TA ਨਾ ਮੀਟਿੰਗ ਤੱਕ, ਜਿੰਨਾ ਵੀ ਖਰਚ ਹੁੰਦਾ ਅਸੀਂ ਜੇਬ 'ਚੋਂ ਹੀ ਕਰਦੇ ਸੀ, ਕਿਸੇ ਦਫ਼ਤਰਾਂ ਜਾਣਾ ਪੈਂਦਾ, ਮੀਟਿੰਗਾਂ 'ਤੇ ਜਾਣਾ ਪੈਂਦਾ, ਕਦੇ ਪੰਚਾਇਤ ਦੇ ਫੰਡ 'ਚ ਨਹੀਂ ਸੀ ਪੈਸਾ ਪਾਇਆ ਸੀ। ਹਾਂਜੀ ਅਤੇ ਉਸ ਵੇਲੇ ਹੁੰਦਾ ਸੀ ਕਿ ਲੋਕਾਂ ਨੂੰ ਦੱਸੀਏ, ਅਸੀਂ ਮੈਂ ਆਪ ਕਚਹਿਰੀ ਲਾਉਂਦਾ ਰਿਹਾ ਪਿੰਡ ਦੇ ਵਿੱਚ, ਜਿਹੜੀ ਕਿ ਪੰਚਾਇਤ ਨੂੰ ਲਾਉਣੀ ਚਾਹੀਦੀ ਹੈ। ਸਾਡੇ 95% ਤੋਂ ਵੀ ਉੱਪਰ ਮਸਲੇ ਸੀ ਪਿੰਡ 'ਚ ਹੀ ਨਿਬੇੜ ਦਿੰਦੇ ਸੀ, ਸਾਰੇ ਇਕੱਠੇ ਬਹਿ ਕੇ ਹੁੰਦੇ ਸੀ, ਵਿੱਚੇ ਕਾਂਗਰਸ ਸੀ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਦੇ ਹੁੰਦੇ ਸੀਗੇ। ਉਸ ਵੇਲੇ ਲੋਕ ਬੜਾ ਸਤਿਕਾਰ ਕਰਦੇ ਸੀ, ਮੈਂ ਪਿੰਡ ਦਾ ਕੰਮ ਵੀ ਕਰਦਾ ਸੀ, ਮੈਂ ਆਪ ਨਹੀਂ ਸੀ ਕਰਾਇਆ, ਮੈਂ ਪਿੰਡ 'ਚ ਇੱਕ ਮੈਂਬਰ ਦੇ ਨਾਲ ਪਿੰਡ ਦੇ ਲੋਕਾਂ ਦੀਆਂ ਕਮੇਟੀਆਂ ਬਣਾ ਛੱਡੀਆਂ ਸੀ, ਉਹੀ ਕੰਮ ਕਰਾਉਂਦੇ ਸੀ ਅਤੇ ਉਹੀ ਲੋਕਾਂ ਨੂੰ ਜਵਾਬ ਦੇ ਸੀ। ਜੇ ਮੇਰੇ ਸਮਝ 'ਚ ਇਸ ਤੱਕ ਅਸੀਂ ਹੁਣ ਵੀ ਕੰਮ ਹੋਣ, ਨਾਲੇ ਤਾਂ ਜਿਹੜੇ ਮੈਂਬਰਾਂ ਨਾਲ ਸਰਪੰਚ ਨਾਲ ਮੈਂਬਰ ਉਸਦੇ ਉਸੋਂ ਬਣ ਜਾਣ, ਕਿਉਂਕਿ ਉਹ ਆਪਦੇ ਮਹੱਲੇ ਦਾ ਉਹ ਕੰਮ ਕਰਾਉਣ ਨਾਲ ਲੋਕ ਲੱਗ ਜਾਣ, ਜਿੱਥੇ ਲੋਕ ਲੱਗ ਜਾਣਗੇ ਉੱਥੇ ਕੰਮ ਗਲਤ ਨਹੀਂ ਹੋਏਗਾ, ਦੋ ਨੰਬਰਦਾਰ ਨਹੀਂ ਹੋਏਗਾ, ਮਾੜਾ ਨਹੀਂ ਹੋਏਗਾ, ਚੰਗਾ ਹੋਏਗਾ। ਸੋ ਹੁਣ ਦੀ ਜਿਹੜੀ ਸਿਆਸਤ ਹੈ ਮੈਨੂੰ ਬੜੇ ਦੁੱਖ ਨਾਲ ਪੈਣਾ ਪੈਂਦਾ, ਕਿਉਂਕਿ ਮੇਰਾ ਇਹ ਮਹਿਕਮਾ ਹੈ। ਹੁਣ ਸਰਪੰਚਾਂ ਦੇ ਵਿੱਚ ਸਾਰੇ ਨਹੀਂ, ਮੈਂ ਕਹਿੰਦਾ ਚੰਗੇ ਵੀ ਬਹੁਤ ਨੇ, ਆਪਾਂ ਕਹੀਏ ਸਾਰੇ ਮਿਲ ਕੇ ਇਸੇ ਵਧੀਆ ਤਾਂ ਨਹੀਂ ਠੀਕ ਹੁੰਦਾ, ਚੰਗੇ ਵੀ ਬਹੁਤ ਨੇ ਜਿਹੜੇ ਵਧੀਆ ਕੰਮ ਕੀਤਾ ਜਿਹਨਾਂ ਨੇ ਪਿੰਡਾਂ 'ਚ, ਪਰ ਵੱਡੀ ਗਿਣਤੀ ਇਸ ਵੇਲੇ ਹੋ ਗਈ ਕਿ ਅਸੀਂ ਪੈਸਾ ਵਿੱਚੋਂ ਖਾਣਾ ਜਿਹੜਾ ਹੈਗਾ, ਖਾਣਾ ਖਾਣ ਦੀਆਂ ਵੀ ਹੱਦਾਂ ਟੱਪਦੀਆਂ, ਕਈ ਥਾਈਂ ਤਾਂ ਹੱਦਾਂ ਟੱਪੀਆਂ ਗਈਆਂ ਲੋੜ ਤੋਂ ਜ਼ਿਆਦਾ। ਇਸ ਕਰਕੇ ਤਾਂ ਅੱਜ ਦੀ ਜਿਹੜੀ ਸਿਆਸਤ ਆ ਸਾਡੀ, ਜੇ ਸਰਪੰਚੀ ਤੋਂ ਲੈ ਕੇ ਉੱਪਰ ਤੱਕ ਚਲੀ ਗਈ, ਵਜ਼ੀਰਾਂ 'ਤੇ ਦੋਸ਼ ਲੱਗਦੇ ਨੇ, ਪ੍ਰਾਈਮ ਮਿਨਿਸਟਰਾਂ 'ਤੇ ਦੋਸ਼ ਲੱਗਦੇ ਨੇ, MLA 'ਤੇ ਦੋਸ਼ ਲੱਗਦੇ ਨੇ, ਹੋਰ ਜਿਹੜੇ ਕੋਈ ਸਿਆਸੀ ਉਹਦੇ 'ਤੇ ਉਹਨਾਂ ਦੇ ਬੰਦੇ ਦੋਸ਼ ਲੱਗਦੇ ਨੇ। ਭਾਵੇਂ ਮੈਂ ਮੰਨਦਾ ਕਿ ਭ੍ਰਿਸ਼ਟਾਚਾਰ ਇਸ ਵੇਲੇ ਸਾਰਿਆਂ 'ਚ ਹੀ ਹੋ ਗਿਆ, ਅਫਸਰਸ਼ਾਹੀ ਦੀਆਂ ਵੀ ਹੱਦਾਂ ਟੱਪੀਆਂ ਹੋਈਆਂ ਨੇ, ਹੋਰ ਵੀ ਮੈਂ ਨਾਂ ਨਹੀਂ ਲੈਂਦਾ ਇੱਥੇ, ਚੰਗਾ ਨਹੀਂ ਲੱਗਦਾ ਕਰਦੇ। ਇਹ ਬਿਮਾਰੀ ਨੂੰ ਕਿਵੇਂ ਨਾ ਕਿਵੇਂ ਕਦੇ ਨਾ ਕਿਤੇ ਸਾਨੂੰ ਰੋਕਣਾ ਪਏਗਾ, ਨਹੀਂ ਲੋਕਾਂ ਤੋਂ ਸਾਡਾ ਜਿਹੜਾ ਵਿਸ਼ਵਾਸ ਹੈ ਸਾਰੇ ਸਿਸਟਮਾਂ ਤੋਂ ਹੀ ਉੱਠ ਜਾਏਗਾ ਲੋਕਾਂ ਦਾ।
ਸੋ ਭ੍ਰਿਸ਼ਟਾਚਾਰ ਦਾ ਤਾਂ ਮੂਲ ਮੁੱਦਾ ਹੋਣਾ ਚਾਹੀਦਾ ਕਿ ਲੋਕਾਂ ਨੂੰ ਸੇਵਾ ਦਾ ਭਾਵਨਾ ਜ਼ਿਆਦਾ ਰੱਖਣਾ ਚਾਹੀਦਾ, ਦੂਜੀ ਗੱਲਾਂ ਨੂੰ ਨਹੀਂ ਤਰਜੀਹ ਦੇਣੀ ਚਾਹੀਦੀ, ਤਾਂ ਹੀ ਇਹ ਜਿਹੜਾ ਵਧੀਆ ਸਿਸਟਮ ਹੈ, ਜਿਹੜਾ ਲੋਕ ਰਾਜ ਦੁਨੀਆ ਦਾ ਸਭ ਤੋਂ ਵੱਡਾ ਲੋਕ ਰਾਜ ਹੈ, ਤਾਂ ਹੀ ਇਹ ਸਫਲ ਹੋਏਗਾ, ਨਹੀਂ ਫਿਰ ਜੇ ਇਵੇਂ ਸਿਸਟਮ ਚੱਲਦਾ ਰਿਹਾ ਫਿਰ ਬਹੁਤਾ ਚਿਰ ਲੋਕ ਇਹਨੂੰ ਬਰਦਾਸ਼ਤ ਕਰਨਗੇ। ਜੀ ਹੁਣ ਆਪਾਂ ਗੱਲ ਕਰਾਂਗੇ ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਸਰਪੰਚੀ ਤੋਂ ਸ਼ੁਰੂਆਤ ਔਰ ਹੁਣ ਮਹਿਕਮਾ ਵੀ ਤੁਹਾਡੇ ਕੋਲ ਪਿੰਡਾਂ ਵਾਲਾ ਹੀ ਆ, ਔਰ ਉਹਦੇ ਵਿੱਚ ਜਿਹੜੀ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਅਨਾਊਂਸਮੈਂਟ ਕੀਤੀ ਸੀ ਕਿ ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ, ਪਿੰਡਾਂ ਦੇ ਵਿੱਚ ਜਿਹੜਾ ਸੀਵਰੇਜ ਸਿਸਟਮ, ਪਿੰਡਾਂ ਦੇ ਵਿੱਚ ਟਾਇਲਟ ਸਿਸਟਮ, ਉਹ ਕਿੰਨਾ ਕੁ ਸ਼ੁਰੂ ਹੋ ਗਿਆ ਤੇ ਕਿੰਨਾ ਕੰਮ ਬਾਕੀ ਹੈ? ਵੇਖੋ ਪਿੰਡਾਂ ਦੇ ਵਿੱਚ ਥੋੜਾ ਜਿਹਾ ਸੀਵਰੇਜ ਸਿਸਟਮ ਤੇ ਟਾਈਮ ਲੱਗ ਜਾਏਗਾ। ਅਸੀਂ ਤਜਰਬੇ ਦੇ ਤੌਰ ਤੇ 100 ਪਿੰਡ ਪਿਛਲੀ ਵਾਰ ਕੀਤੇ ਨੇ, ਉਹਨਾਂ ਚ ਕੰਮ ਕਿਸੇ ਚ ਮੁਕੰਮਲ ਹੋ ਗਿਆ, ਕਿਸੇ ਚ ਹੋਣ ਵਾਲਾ, ਉਹਨੂੰ ਤਜਰਬੇ ਦੇ ਤੌਰ ਤੇ ਕੀਤਾ, ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਵੀ ਕਰਨਾ ਪਏਗਾ ਸੀਵਰੇਜ ਤੋਂ। ਨਹੀਂ ਕੀ ਕਰਦੇ ਨੇ ਉਹ, ਪਸ਼ੂਆਂ ਦਾ ਗੋਹਾ ਵੀ ਉਹਦੇ ਚ ਪਾਉਂਦੇ ਨੇ ਜੀ, ਕਾਗਜ਼ ਪੱਤਰ ਵੀ ਇਕੱਠਾ, ਉਹਨਾਂ ਨੂੰ ਪਤਾ ਨਹੀਂ ਹੈਗਾ ਲੇਡੀ ਜੀ ਨੂੰ ਅਨਪੜ੍ਹ ਨੇ, ਉਹ ਪਿੰਡਾਂ ਦੇ ਵਿੱਚ ਉਹੀ ਵਿੱਚ ਪਾ ਦੇ, ਸੀਵਰੇਜ ਬਲਾਕ ਹੋ ਜਾਏਗਾ, ਫਿਰ ਚੱਲੇਗਾ ਨਹੀਂ। ਸੋ ਉਹਨਾਂ ਨੂੰ ਜਾਗਰੂਕ ਕਰਨਾ ਪਏਗਾ ਤਾਂ ਕਿ ਸੀਵਰੇਜ ਵਾਲਾ ਸਿਸਟਮ ਅੱਡ ਰੱਖਣ, ਬਾਕੀ ਸਫਾਈ ਵਾਲਾ ਕੰਮ ਉਹ ਥੋੜ੍ਹਾ ਜਿਹਾ ਅੱਡ ਰੱਖਣ। ਉੱਪਰ ਕਰਨਾ ਸਾਨੂੰ ਦੇਰ ਸਵੇਰੇ ਪਏਗਾ ਪਿੰਡਾਂ ਦੇ ਵਿੱਚ ਵੀ, ਕਿਉਂਕਿ ਪਿੰਡਾਂ 'ਚ ਵੱਡੀ ਗਿਣਤੀ 'ਚ ਲੋਕ ਰਹਿੰਦੇ ਨੇ। ਇਸ ਵੇਲੇ ਜਿਹੜੇ ਪਿੰਡਾਂ ਦੀ ਜਿਹੜੀ ਮੁੱਖ ਸਮੱਸਿਆ ਉਹ ਗੰਦੇ ਪਾਣੀ ਦੇ ਨਿਕਾਸ ਹੀ ਹੋਈ ਹੈ। ਛੱਪੜਾਂ 'ਚ ਬੜਾ ਗੰਦਾ ਪਾਣੀ ਹੋ ਗਿਆ, ਬਦਬੂ ਮਾਰਦੀ ਹੈ, ਸਾਡਾ ਇਸ ਵੇਲੇ ਸਭ ਤੋਂ ਜ਼ਿਆਦਾ ਫੋਕਸ ਗੰਦੇ ਪਾਣੀ ਦੇ ਨਿਕਾਸ 'ਤੇ ਕੀਤਾ ਹੋਇਆ। ਸੋ ਅਸੀਂ ਫੈਸਲਾ ਕੀਤਾ ਕਿ ਪਿੰਡਾਂ ਦੀਆਂ 4-5 ਮੁੱਢਲੀਆਂ ਲੋੜਾਂ ਨੇ, ਗੰਦੇ ਪਾਣੀ ਦਾ ਨਿਕਾਸ, ਪੀਣ ਵਾਲਾ ਪਾਣੀ, ਵਧੀਆ ਗਲੀਆਂ ਨਾਲੀਆਂ ਅਤੇ ਲਾਈਟ ਦਾ ਪ੍ਰਬੰਧ ਹੋ ਜਾਵੇ। ਸੋ ਗਲੀਆਂ ਨਾਲੀਆਂ ਅਸੀਂ ਤਕਰੀਬਨ ਮੁਕੰਮਲ ਕਰ ਲਿਆ, ਕੰਮ ਕਿਤੇ ਨਾ ਕਿਤੇ 2-4% ਰਹਿੰਦਾ ਨਹੀਂ, ਪਿੰਡਾਂ 'ਚ ਤਕਰੀਬਨ ਮੁਕੰਮਲ ਹੋ ਗਿਆ। ਗੰਦੇ ਪਾਣੀ ਦੇ ਨਿਕਾਸ ਨੂੰ ਅਸੀਂ ਪਹਿਲ ਦੇ ਤੌਰ 'ਤੇ ਲੈ ਰਹੇ ਹਾਂ ਕਿ ਉਹਨੂੰ ਅਸੀਂ ਕਿਵੇਂ ਹੱਲ ਕਰੀਏ, ਉਹਦੇ ਕਈ ਕੰਮਾਂ ਦੇ ਉੱਤੇ ਮੈਂ ਸੈਂਟਰ ਦੇ ਮਿਨਿਸਟਰ ਨਾਲ ਵੀ ਕਈ ਮੀਟਿੰਗਾਂ ਕੀਤੀਆਂ ਨੇ, ਅਸੀਂ ਉਹਨੂੰ ਕਈ ਲੈਵਲ 'ਤੇ ਲੈ ਰਹੇ ਹਾਂ ਕਿ ਉਹਨੂੰ ਅਸੀਂ ਠੀਕ ਕਰੀਏ। ਜੇ ਅਸੀਂ ਠੀਕ ਕਰ ਲਿਆ ਤਾਂ ਫਿਰ ਬਹੁਤ ਵੱਡੀ ਸੇਵਾ ਹੋਏਗੀ ਪੰਜਾਬ ਦੇ ਲੋਕਾਂ ਦੀ, ਕਿਉਂਕਿ ਜਿੰਨੀਆਂ ਬਿਮਾਰੀਆਂ ਗੰਦੇ ਪਾਣੀ ਤੋਂ ਹਾਂਜੀ ਫੈਲਦੀਆਂ ਨੇ, ਬਦਬੂ ਮਾਰਦੀ ਹੈ ਛੱਪੜਾਂ ਦੇ ਵਿੱਚ, ਅਤੇ ਗਲੀਆਂ ਨਾਲੀਆਂ ਹੋ ਜਾਣਗੀਆਂ। ਫਿਰ ਸਟਰੀਟ ਲਾਈਟ ਦਾ ਪ੍ਰਬੰਧ ਵੀ ਅਸੀਂ ਸ਼ੁਰੂ ਕੀਤਾ ਪਿੰਡਾਂ ਦੇ ਵਿੱਚ ਕਿ ਸਟਰੀਟ ਲਾਈਟ ਹੋ ਜਾਏ, ਕਾਫੀ 'ਚ ਲੱਗ ਗਈ ਹੈ, ਕਾਫੀ 'ਚ ਹੋਰ ਲੱਗ ਜਾਏਗੀ। ਨਾਲ ਨਾਲ ਪਿੰਡਾਂ ਦੇ ਵਿੱਚ ਜਿਹੜੀਆਂ ਸਿਸਟਮ ਹੈ ਸਰਕਾਰੀ ਦਫ਼ਤਰ ਨੇ ਉਹ ਵਧੀਆ ਹੋਣ, ਛੋਟੇ ਮੋਟੇ ਪਿੰਡਾਂ ਦੇ ਲੋਕਾਂ ਨੂੰ ਬੈਠਣ ਵਾਸਤੇ ਪਾਰਕ ਵੀ ਹੋਣ, ਇਹ ਸਾਡੇ ਨਿਸ਼ਾਨੇ ਨੇ। ਸੋ ਮੈਂ ਸਮਝਦਾ ਜਿਹੜੀਆਂ ਮੁੱਢਲੀਆਂ ਲੋੜਾਂ ਨੇ, ਗਲੀਆਂ ਨਾਲੀਆਂ, ਪੀਣ ਵਾਲਾ ਪਾਣੀ, ਸਾਫ਼ ਸਫਾਈ, ਇਹ 5-4 ਚੀਜ਼ਾਂ ਤਾਂ ਅਸੀਂ ਹੁਣੇ ਹੀ ਕਰ ਦਿਆਂਗੇ ਅਤੇ ਆਹ ਅਗਲੇ ਸਾਲ ਦੇ ਵਿੱਚ ਹੀ ਮੁਕੰਮਲ ਹੀ ਕਰ ਦਿਆਂਗੇ। ਫਿਰ ਅਗਲਾ ਜਿਹੜਾ ਪਿੰਡਾਂ ਨੂੰ ਸੁੰਦਰ ਬਣਾਉਣਾ ਹੈ, ਜਿਹੜਾ ਜਿਵੇਂ ਸਾਡਾ ਨਿਸ਼ਾਨਾ ਕਿ ਛੱਪੜਾਂ ਦਾ ਪਾਣੀ, ਸਟਰੀਟ ਲਾਈਟਾਂ ਲੱਗਣ, ਪਾਰਕ ਬਣ, ਉਹ ਫਿਰ ਸਾਡੇ ਅਗਲੇ ਨਿਸ਼ਾਨੇ ਹੋਣਗੇ। ਸੋ ਬੇ ਲੋੜਾਂ ਅਸੀਂ ਇਸੇ ਸਾਲ 'ਚ ਸਾਰੀਆਂ ਪਿੰਡਾਂ ਦੀਆਂ 100% ਅਸੀਂ ਇੰਨੇ ਪੈਸੇ ਦੇਣੇ ਨੇ ਕਿ ਮੁਕੰਮਲ ਕਰ ਦਿਆਂਗੇ। ਮੈਂ ਵਾਹਿਗੁਰੂ ਅੱਗੇ ਵੀ ਅਰਦਾਸ ਕਰਦਾ ਅਤੇ ਸਰਪੰਚਾਂ ਨੂੰ ਵੀ ਅਪੀਲ ਕਰਦਾ ਕਿ ਉਹ ਪੈਸੇ ਜਿੰਨੇ ਅਸੀਂ ਦੇਣ ਲੱਗੇ ਹਾਂ ਪਿੰਡਾਂ ਨੂੰ, ਜੇ ਕਿਤੇ ਉਹ ਲਾ ਦੇਣ ਤਾਂ ਮੈਨੂੰ ਨਹੀਂ ਲੱਗਦਾ ਕਿ ਫਿਰ ਪਿੰਡਾਂ ਦਾ ਕੋਈ ਕੰਮ ਰਹਿ ਜਾਵੇ। ਸੋ ਤੁਹਾਡੇ ਕਹਿਣ ਦਾ ਭਾਵ ਕਿ ਸਰਕਾਰ ਜੇ ਇਹ ਜ਼ਿੰਮੇਵਾਰੀ ਲੈਂਦੀ ਤਾਂ NRA ਲੋਕਾਂ ਨੂੰ, ਕਈ ਬਹੁਤ ਸਾਰੇ NRA ਭਰਾ ਭੈਣ ਹੈ ਉਹ ਵੀ ਆਪਣੇ ਪਿੰਡ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ, ਫਿਰ ਉਹਨਾਂ ਨੂੰ ਕੋਈ ਲੋੜ ਨਹੀਂ ਹੈ? ਬੜੀ ਚੰਗੀ ਗੱਲ ਆ, ਨਹੀਂ ਲੋੜਾਂ ਕਦੇ ਵੇਖੋ ਖਤਮ ਨਹੀਂ ਹੁੰਦੀਆਂ ਕੌਮਾਂ ਦੀਆਂ, ਲੋੜਾਂ ਨਹੀਂ ਕਦੇ ਖਤਮ ਹੋਣਗੀਆਂ। ਇਹ ਆਪਾਂ ਮਤ ਸੋਚੀਏ ਕਿ ਲੋੜਾਂ, ਚੰਡੀਗੜ੍ਹ ਹੈ ਕਿੰਨਾ ਵਧੀਆ ਸ਼ਹਿਰ ਹੈ, ਇਹਦੀਆਂ ਵੀ ਲੋੜਾਂ ਨੇ, ਅੱਜ ਵੀ ਲੋੜਾਂ ਨੇ ਕਿ ਹੋਰ ਆਹ ਹੋਣਾ ਚਾਹੀਦਾ, ਹੋਣਾ ਚਾਹੀਦਾ, ਅਤੇ ਇਹ ਪਿੰਡਾਂ ਦੀਆਂ ਤਾਂ ਬਹੁਤ ਲੋੜਾਂ ਨੇ। ਸੋ NRA ਭਰਾ ਲਾਉਣ, ਅਸੀਂ ਵੈਲਕਮ ਕਰਾਂਗੇ। ਨਾਲ ਅਸੀਂ ਫੈਸਲਾ ਕੀਤਾ ਸਰਕਾਰ ਨੇ ਕਿ ਜੇ ਜਿੰਨਾ ਪੈਸਾ NRA ਦੇਣਗੇ ਉਨਾ ਹੀ ਸਰਕਾਰ ਦੇਵੇਗੀ, ਬਰਾਬਰ ਇੱਕਾ ਦੇਵੇਗੀ, ਤਾਂ ਕਿ ਉਹ ਜੋ ਮਰਜ਼ੀ ਪਿੰਡ ਦੇ ਵਿੱਚ ਕਰ ਸਕਣ। ਜਿੱਥੇ ਚੱਜ ਵੇਖੋ ਕਿੰਨੀਆਂ ਉੱਥੇ ਫਿਰ ਲਾਇਬ੍ਰੇਰੀਆਂ ਬਣ ਗਈਆਂ, ਫਿਰ ਸੋਹਣੇ ਪਾਰਕ ਬਣ ਗਏ, ਫਿਰ ਹੋਰ ਚੀਜ਼ਾਂ ਵੀ ਪਿੰਡਾਂ ਦੇ ਵਿੱਚ ਬਣੀਆਂ ਸੀ, ਕੋਈ ਐਸੀਆਂ ਲੋਕਾਂ ਨੂੰ ਸਿਖਾਉਣ ਵਾਸਤੇ ਸੈਂਟਰ ਖੋਲ੍ਹ ਸਕਦੇ ਹਾਂ, ਮਨੋਰੰਜਨ ਦੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਖੋਲ੍ਹ ਸਕਦੇ ਹਾਂ, ਫਿਰ ਸਕੂਲਾਂ ਅਤੇ ਹਸਪਤਾਲਾਂ ਦੀਆਂ ਬਿਲਡਿੰਗਾਂ ਨੇ ਉਹਨਾਂ ਨੂੰ ਹੋਰ ਵਧੀਆ ਬਣਾ ਸਕਦੇ ਹਾਂ। ਸੋ ਇਹ ਕੰਮ ਤਾਂ ਨਹੀਂ ਮੁੱਕਣਗੇ ਕਦੇ, ਜੇ ਆਪਾਂ ਕਿ ਵੀ NRA ਨਾ ਕਰਨ, ਅਸੀਂ ਸਾਰਾ ਕਰ ਦਾਂਗੇ। ਸਰਕਾਰਾਂ ਤੋਂ ਕਦੇ ਸਾਰੇ ਕੰਮ ਨਹੀਂ ਹੁੰਦੇ, ਕੋਸ਼ਿਸ਼ ਹੁੰਦੀ ਹੈ ਸਰਕਾਰਾਂ ਦੀ ਕਿ ਵੱਧ ਤੋਂ ਵੱਧ ਕੰਮ ਕਰਨ, ਪਰ NRA ਵੀਰ ਜੇ ਹਿੱਸਾ ਪਾ ਦੇ ਤਾਂ ਉਹਨਾਂ ਦੀ ਬਹੁਤ ਵੱਡੀ ਸੇਵਾ ਹੋਏਗੀ, ਉਹ ਆਪਦਾ ਪਿੰਡ ਅਡਾਪਟ ਕਰ ਲੈਣ, ਜਿੰਨੇ ਪੈਸੇ ਉਹ ਦੇਣਗੇ ਉਨੇ ਅਸੀਂ ਲਾ ਦਈਏ ਤਾਂ ਡਬਲ ਕੰਮ ਹੋ ਜਾਏਗਾ। ਸੋ ਚੰਗੀ ਗੱਲ ਹੈ, ਵੈਲਕਮ ਕਰਾਂਗੇ, ਉਹਨੂੰ ਕਰਨਾ ਚਾਹੀਦਾ। ਬਿਲਕੁਲ ਜੀ। ਸੋ ਲੋਕਾਂ ਸਾਹਿਬ ਇਹਦੇ ਇਹ ਤੁਸੀਂ ਜਿਹੜੀ ਪਿੰਡਾਂ ਦੇ ਜਿਹੜੀ ਵਿਕਾਸ ਦੀ ਗੱਲਬਾਤ ਕੀਤੀ, ਇਹ ਤੋਂ ਇਲਾਵਾ ਪੰਜਾਬ ਦੇ ਵਿੱਚ, ਕਿਉਂਕਿ ਇੱਥੋਂ ਖਬਰਾਂ ਤਾਂ ਕਈ ਤਰ੍ਹਾਂ ਦੀਆਂ ਉੱਧਰ ਜਾਂਦੀਆਂ ਰੋਜ਼ਾਨਾ, ਪਰ ਤੁਸੀਂ ਇੱਥੇ ਰਹਿੰਦੇ ਹੋ, ਕੀ ਹੋਰ ਜਿਹੜੀ ਇਸ ਟਾਈਮ ਮੌਜੂਦਾ ਸਰਕਾਰ ਨੇ ਪੰਜਾਬ ਦੇ ਵਿੱਚ ਹੋਰ ਕਿੰਨਾ ਕੁ ਇੰਡਸਟਰੀ ਲਿਆਂਦੀ ਹੈ ਜਾਂ ਕਿੰਨਾ ਹੋਰ ਵਿਕਾਸ ਕੀਤਾ ਜਾਂ ਕਿੰਨੀਆਂ ਯੋਜਨਾਵਾਂ? ਵੇਖੋ ਪੰਜਾਬ ਦੇ ਲੋਕ ਨਾ ਅਡਵਾਂਸ ਅਤੇ ਸ਼ਹਿਰਸ਼ੀਲ ਨੇ, ਹਾਂਜੀ, ਇਹ ਪਹਿਲਾਂ ਹੀ ਹੈ, ਕੋਈ ਅੱਜ ਦੀ ਨਵੀਂ ਗੱਲ ਨਹੀਂ, ਕਿਉਂਕਿ ਪੰਜਾਬ ਦੇ ਲੋਕ ਲੜੇ ਨੇ, ਹਜ਼ਾਰਾਂ ਸਾਲ ਇਹਨਾਂ ਨੇ ਸੰਘਰਸ਼ ਕੀਤਾ। ਪਹਿਲਾਂ ਵਿਦੇਸ਼ੀ ਜੁਰਮਾਨੇ ਨਾਲ ਲੜਦੇ ਰਹੇ, ਫਿਰ ਅੰਗਰੇਜ਼ਾਂ ਨਾਲ ਲੜਦੇ ਰਹੇ, ਹੁਣ ਵੀ ਅਸੀਂ ਲੜਦੇ ਰਹਿੰਦੇ ਹਾਂ ਸੈਂਟਰ ਦੀ ਸਰਕਾਰ ਦੇ ਨਾਲ, ਪੰਜਾਬ ਦੇ ਲੋਕ, ਕਿ ਸਾਨੂੰ ਹੋਰ ਚਾਹੀਦਾ। ਇਹ ਵੀ ਮੈਂ ਮੰਨਦਾ ਕਿ ਮੈਂ ਬਿਲਕੁਲ ਇੱਕ ਥਾਪੜ ਕੇ ਕਹਿੰਦਾ ਕਿ ਪੰਜਾਬ ਇਸ ਵੇਲੇ ਸਾਰੇ ਹਿੰਦੁਸਤਾਨ 'ਚੋਂ ਨੰਬਰ 1 ਹੈ, ਕਿਸੇ ਚੀਜ਼ 'ਚ ਲੈ ਲਓ, ਹਰੇਕ ਚੀਜ਼ 'ਚ ਨੰਬਰ 1 ਹੈ।
ਸੋ ਇਸ ਕਰਕੇ ਪੰਜਾਬ 'ਚ ਕੰਮ ਤਾਂ ਬਹੁਤ ਹੋ ਗਏ ਨੇ, ਜਿਵੇਂ ਅਸੀਂ ਕਿਹਾ ਕਿ ਬਿਜਲੀ ਪੂਰੀ ਕਰ ਦਾਂਗੇ, ਲੋਕ ਸੱਚ ਮੰਨਣ ਨੂੰ ਤਿਆਰ ਨਹੀਂ ਸੀ, ਲੋਕ ਕਹਿੰਦੇ ਝੂਠ ਬੋਲਦੇ ਆ, ਅਸੀਂ ਉਹ ਬਿਜਲੀ ਪੂਰੀ ਕੀਤੀ ਆ, ਬਲਕਿ ਸਰਪਲਸ ਹੋ ਗਈ ਆ ਬਿਜਲੀ। ਹੁਣ ਅਸੀਂ ਵੱਡੀਆਂ ਸੜਕਾਂ ਕਿਹਾ ਕਿ ਅਗਲੇ ਡੇਢ ਸਾਲ 'ਚ 4 ਲੈਨ 6 ਲੈਨ ਜਾਂ ਚੌੜੀਆਂ ਕਰ ਦਿਆਂਗੇ। ਤੁਸੀਂ ਵੇਖੋਗੇ ਕਿ ਆਉਂਦੇ ਵੋਟਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਦੀਆਂ ਸਾਰੀਆਂ ਵੱਡੀਆਂ ਸੜਕਾਂ 4 ਲੈਨ ਹੋ ਜਾਣਗੀਆਂ। ਕੰਮ ਸ਼ੁਰੂ ਹੋ ਚੁੱਕਿਆ, ਬਠਿੰਡਾ ਚੰਡੀਗੜ੍ਹ ਚਲੇ ਜਾਓ, ਸਾਰੀ 'ਤੇ ਕੰਮ ਸ਼ੁਰੂ ਹੋ ਗਿਆ। ਅੰਮ੍ਰਿਤਸਰ ਬਠਿੰਡਾ 'ਤੇ ਸ਼ੁਰੂ ਹੋਣ ਲੱਗਿਆ, ਇਵੇਂ ਜੇ ਕਿ ਲੁਧਿਆਣਾ ਚੰਡੀਗੜ੍ਹ 'ਤੇ ਹੋਣ ਲੱਗਿਆ, ਰੋਪੜ ਫਗਵਾੜਾ ਅੰਮ੍ਰਿਤਸਰ ਤੋਂ ਹਿਮਾਚਲ ਬਾਹਰ ਟਾਂਡਾ ਹੁਸ਼ਿਆਰਪੁਰ ਮੋਗਾ ਲੁਧਿਆਣਾ ਜਲੰਧਰ ਮੋਗਾ ਇਹ ਬਾਰਡਰ ਹਰਿਆਣਾ, ਫਿਰ ਇਵੇਂ ਜੇ ਕਿ ਸਰਸਾ ਡੱਬਾ, ਜੋ ਸਾਰੀਆਂ ਸੜਕਾਂ 4 ਲੈਨ ਹੋ ਜਾਣਗੀਆਂ। ਉਹਦਾ ਬੜਾ ਵੱਡਾ ਇੱਕ ਪੰਜਾਬ 'ਚ ਨਵਾਂ ਪੰਜਾਬ ਤੁਹਾਨੂੰ ਦਿਸੇਗਾ, ਫਿਰ ਵੱਡੀਆਂ ਸਾਰੀਆਂ ਸੜਕਾਂ ਚੌੜੀਆਂ ਹੋ ਜਾਣਗੀਆਂ। ਲਿੰਕ ਰੋਡ ਸਾਰੀਆਂ ਹੀ ਰਿਪੇਅਰ ਹੋ ਜਾਣਗੀਆਂ, ਅਸੀਂ ਬੰਦ ਕਰਤੀਆਂ ਕਿ ਨਵੀਆਂ ਸੜਕਾਂ ਨਾਲ ਬਣਾਓ, ਬਹੁਤ ਬਣ ਗਈਆਂ ਨੇ। ਜੇ ਕਿਤੇ ਜ਼ਿਆਦਾ ਜ਼ਰੂਰਤ ਹੋਈ ਸੋਚ ਲਵਾਂਗੇ, ਪਹਿਲਾਂ ਰਿਪੇਅਰ ਕਰੀਏ ਸਾਰੀਆਂ। ਸੋ ਤੁਸੀਂ ਵੇਖੋਗੇ ਕਿ ਇਲੈਕਸ਼ਨਾਂ ਤੋਂ ਪਹਿਲਾਂ ਸਾਰੀਆਂ ਸੜਕਾਂ ਪੰਜਾਬ ਦੀਆਂ ਰਿਪੇਅਰ ਹੋ ਜਾਣਗੀਆਂ, ਟੁੱਟੀਆਂ ਜਿਹੜੀਆਂ, ਜਿਹੜੀਆਂ ਨਵੀਆਂ ਬਣ ਰਹੀਆਂ ਨਵੀਆਂ ਬਣ ਜਾਣਗੀਆਂ, ਜਿੱਥੇ ਚੌੜੀਆਂ ਹੋਣਗੀਆਂ ਚੌੜੀਆਂ ਹੋ ਜਾਣਗੀਆਂ। ਰੋਡ ਨੈਟਵਰਕ ਅਤੇ ਬਿਜਲੀ ਬਹੁਤ ਜ਼ਰੂਰੀ ਹੈ ਕਿਸੇ ਦੇਸ਼ ਦੀ ਤਰੱਕੀ ਵਾਸਤੇ, ਇਹ ਹੋਏਗਾ। ਪੀਣ ਵਾਲੇ ਪਾਣੀ ਵਾਸਤੇ ਬਹੁਤ ਵੱਡੀਆਂ ਸਕੀਮਾਂ ਬਣਾਤੀਆਂ, 2200 ਕਰੋੜ ਰੁਪਇਆ ਆ ਗਿਆ। ਕਿਸੇ ਪਿੰਡ 'ਚ ਪੀਣ ਵਾਲੇ ਪਾਣੀ ਜਿੱਥੇ ਆਰਓ ਦੀ ਲੋੜ ਆਰਓ ਲਾਵਾਂਗੇ, 2200 ਆਰਓ ਹੋਰ ਲਾਉਣ ਲੱਗੇ ਹਾਂ। ਜਿੱਥੇ ਕੋਈ ਵਾਟਰ ਵਰਕਸ ਦੀ ਲੋੜ ਹੈ ਠੀਕ ਕਰਨ ਦੀ, ਪਾਈਪਾਂ ਬਦਲਣੀ ਉਹ ਬਦਲ ਦੇਣਗੇ, ਨਵੀਆਂ ਪਾਉਣੀਆਂ ਨਵੀਆਂ ਪਾ ਦੇਣਗੇ। ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੇਗਾ 1 ਸਾਲ ਦੇ ਵਿੱਚ, ਇਹ ਵੀ ਸਾਡਾ ਫੈਸਲਾ ਹੈ। ਹਰ ਘਰ ਦੇ ਵਿੱਚ ਲੈਟਰਿਨ ਲੱਗ ਜਾਏਗੀ, ਜਿਹਦੇ ਹੈ ਨਹੀਂ, ਚਾਹੇ ਕੋਈ ਕੌਮ ਹੈ, ਕੋਈ ਨਹੀਂ ਕਿ ਦਲਤ ਵਾਸਤੇ ਨਹੀਂ ਜ਼ਰੂਰੀ, ਭਾਵੇਂ ਕਿਸਾਨ ਹੈ, ਭਾਵੇਂ ਮਜ਼ਦੂਰ ਹੈ, ਭਾਵੇਂ ਬੈਕਵਰਡ ਕਲਾਸ ਹੈ, ਜਿਹਦੇ ਘਰ 'ਚ ਲੈਟਰਿਨ ਹੈ ਨਹੀਂ, ਲੈਟਰਿਨ ਇਸ ਸਾਲ ਦੇ ਵਿੱਚ ਹਰ ਘਰ ਦੇ ਵਿੱਚ ਲੱਗ ਜਾਏਗੀ, ਸਰਕਾਰ ਦਾ ਫੈਸਲਾ। ਸੋ ਨੀਲੇ ਕਾਰਡ ਅਸੀਂ ਦਿੱਤੇ ਨੇ, ਕਿੰਨੀ ਵੱਡੀ ਗਿਣਤੀ 'ਚ ਲੋਕਾਂ ਨੂੰ ਕਣਕ ਤਾਂ ਕਿ ਰੋਟੀ ਤਾਂ ਮਿਲੇ ਖਾਣ ਨੂੰ ਲੋਕਾਂ ਨੂੰ। ਸੋ ਇਹ ਬਹੁਤ ਵੱਡੀਆਂ ਸਕੀਮਾਂ ਨੇ, ਜਿੱਥੋਂ ਤੱਕ ਇੰਡਸਟਰੀ ਦੀ ਗੱਲ ਹੈ ਕਿ ਮੈਂ ਮੰਨਦਾ ਕਿ ਸਾਡੇ ਨਾਲ ਵਿਤਕਰੇ ਹੋਏ ਨੇ, ਉਹਦਾ ਕਾਰਨ ਵੀ ਹੈ ਪੰਜਾਬ ਦੇ ਸੱਟ ਵੱਜੀ। 3-4 ਕਾਰਨ ਨੇ ਪੰਜਾਬ ਦੇ, ਜਿਹੜਾ ਲੋਕ ਕਹਿੰਦੇ ਇੰਡਸਟਰੀ ਭੱਜੀ ਭੁੱਜੀ ਨਹੀਂ, ਫਿਗਰਾਂ ਘੜਾ ਲਓ, ਆਈ ਜ਼ਿਆਦਾ ਹੈ, ਬੰਦ ਬਿਲਕੁਲ ਥੋੜ੍ਹੀ ਹੋਈ ਹੈ, ਕਿਉਂਕਿ ਬਿਜਲੀ ਦੇ ਕਨੈਕਸ਼ਨਾਂ ਤੋਂ ਪਤਾ ਲੱਗ ਜੂ, ਤੁਹਾਨੂੰ ਬਿਜਲੀ ਬੋਰਡ ਤੋਂ ਲੈ ਲਿਓ ਕਿ ਕਨੈਕਸ਼ਨ ਕੱਟੇ ਕਿੰਨੇ ਗਏ ਅਤੇ ਜੁੜੇ ਕਿੰਨੇ, ਨਵੇਂ ਕਿੰਨੇ ਲਏ ਨੇ, ਅਤੇ ਜੇ ਨਵੇਂ 10 ਗੁਣਾ ਲਏ ਆ ਤਾਂ ਫਿਰ ਤਾਂ ਆ ਰਹੇ ਹੈ ਨਾ, ਫਿਰ ਤਾਂ ਬਿਜਲੀ ਦਾ ਕਨੈਕਸ਼ਨ ਇੰਡਸਟਰੀ ਵਾਲਾ ਲਓ, ਐਵੇਂ ਤਾਂ ਲੈਂਦਾ ਨਹੀਂ, ਉੱਥੋਂ ਪਤਾ ਲੱਗ ਜੂ, ਐਵੇਂ ਜੇ ਮਰਜ਼ੀ ਝੂਠ ਬੋਲੀ ਜਾਣ ਉਹਦੀ ਸਾਡੇ। ਇਹਦਾ 2-3 ਸੱਟਾਂ ਵੱਜੀਆਂ ਨੇ ਸਾਡੇ 'ਤੇ, ਜਿਵੇਂ ਹਿਮਾਚਲ ਪ੍ਰਦੇਸ਼ ਆ, ਉੱਤਰਾਚਲ ਪ੍ਰਦੇਸ਼ ਆ, ਜੰਮੂ ਕਸ਼ਮੀਰ ਹੈ, ਉਹਨਾਂ ਨੂੰ ਸਪੈਸ਼ਲ ਰਹਿਤਾਂ ਦਿੱਤੀਆਂ ਸੈਂਟਰ ਗੌਰਮੈਂਟ ਨੇ, ਸਾਨੂੰ ਨਹੀਂ ਦਿੱਤੀਆਂ, ਸਾਡੇ ਨਾਲ ਧੱਕਾ, ਸਾਡੀ ਬਾਰਡਰ ਸਟੇਟ ਆ, ਅਸੀਂ ਹਰ ਵੇਲੇ ਦੁੱਖ ਤਕਲੀਫਾਂ ਚੱਲਦੇ ਹਾਂ, ਸਾਨੂੰ ਵੀ ਉਹ ਰਹਿਤਾਂ ਦੇਣੀਆਂ ਚਾਹੀਦੀਆਂ। ਵੇਖੋ ਕਿਵੇਂ ਹੁੰਦੀ ਇੰਡਸਟਰੀ ਭੱਜੀ, ਹੁਣ ਗੁਆਂਢੀ ਨੂੰ ਤੁਸੀਂ 25% ਰਹਿਤ ਦੇ ਦਿਓ ਤਾਂ ਸਾਡੇ ਕੋਲ ਕਿਉਂ ਆਊਗਾ, ਪਰ ਉਹਦੇ ਬਾਵਜੂਦ ਵੀ ਜੇ ਅਸੀਂ ਇੰਡਸਟਰੀ ਲਿਆਂਦੀ ਹੈ ਰਹਿਤਾਂ ਮਿਲਣ ਤੋਂ ਬਿਨਾਂ ਵੀ, ਅਸੀਂ ਰਹਿਤਾਂ ਦਿੱਤੀਆਂ ਨੇ ਪੰਜਾਬ ਸਰਕਾਰ ਨੂੰ, ਬਿਜਲੀ ਪ੍ਰਧਾਨ ਜੀ ਨੇ ਕਹਿ ਤਾ, ਉਪ ਮੁੱਖ ਮੰਤਰੀ ਜੀ ਨੇ ਕਿ 5 ਰੁਪਏ ਯੂਨਿਟ 'ਤੇ ਬਿਜਲੀ ਦਾਂਗੇ, ਜਿਹੜੀ ਸਾਰੀ ਸਸਤੀ ਹੋਏਗੀ ਹਿੰਦੁਸਤਾਨ ਨੂੰ। ਇਹ ਅਸੀਂ ਕੋਸ਼ਿਸ਼ ਆਪਣੀਆਂ ਪੂਰੀਆਂ ਕਰ ਰਹੇ ਹਾਂ, ਫਿਰ ਇੰਡਸਟਰੀ ਆ ਰਹੀ ਹੈ, ਹੋਰ ਆਏਗੀ, ਹੁਣੇ ਨਵਾਂ ਅਸੀਂ ਇੰਡਸਟਰੀ ਵਾਲਾ ਦਾ ਸਵੇਲ ਵੀ ਲਾਉਣ ਲੱਗੇ ਹਾਂ। ਕਾਫ਼ੀ ਵੱਡੀ ਗਿਣਤੀ 'ਚ ਇੰਡਸਟਰੀ ਆਈ ਵੀ ਆ, ਰਿਫਾਇਨਰੀ ਆਈ, ਬਹੁਤ ਵੱਡੀ ਇੰਡਸਟਰੀ ਸੀਗੀ, ਉਹ ਦਿਲਵਾਲ ਸਾਹਿਬ ਨੇ ਲਿਆਂਦੀਆਂ, ਜਿੰਨੀਆਂ ਲਿਆਂਦੀਆਂ। 2-3 ਕਾਰਨ ਨੇ, ਜਿਵੇਂ ਆਪਾਂ ਗੁਜਰਾਤ ਦਾ ਮੁਕਾਬਲਾ ਇੰਡਸਟਰੀਆਂ ਕਰਦੇ ਹਾਂ ਜਾਂ ਹੋਰ ਸੂਬਿਆਂ ਦਾ ਕਰਦੇ ਹਾਂ, ਤਾਮਿਲ ਮਹਾਰਾਸ਼ਟਰ ਦਾ ਕਰਦੇ ਹਾਂ, ਉਹ ਬੰਦਰਗਾਹ, ਕਿਉਂਕਿ ਫਾਇਦਾ ਹੈ ਕਿ ਬਾਹਰੋਂ ਮਾਲ ਆਉਣਾ, ਉੱਥੋਂ ਚੜ੍ਹ ਜਾਣਾ ਸਮੁੰਦਰ 'ਚ। ਸਾਨੂੰ ਇਹ ਵੀ ਸੱਟ ਲੱਗਦੀ ਹੈ ਕਿ ਉੱਥੋਂ ਪਹਿਲਾਂ ਕੱਚਾ ਮਾਲ ਆਉਂਦਾ ਜੀ, ਫਿਰ ਪੱਕਾ ਜਾਂਦਾ ਜੀ, ਕਿਰਾਇਆ ਵੱਧ ਪੈ ਜਾਂਦਾ ਜੀ। ਇੱਕ ਇੱਥੇ ਜਿਹੜੀ ਪੰਜਾਬ ਦੇ ਵਿੱਚ ਜ਼ਮੀਨ, ਇੱਕ ਤਾਂ ਮਹਿੰਗੀ ਬਹੁਤ ਹੋ ਗਈ, ਇੱਕ ਇਕੱਠੀ ਨਹੀਂ ਮਿਲਦੀ, ਇਹ ਵੀ ਪੱਕਾ। ਜਿਹੜੀ ਗੁਜਰਾਤ ਹੈ, ਆਂਧਰਾ ਪ੍ਰਦੇਸ਼ ਹੈ, ਕਰਨਾਟਕ ਹੈ, ਉੱਥੇ ਅੱਜ ਵੀ ਜਿਹੜਾ ਜ਼ਮੀਨ ਦਾ ਭਾਅ ਹੈ, ਜਿਹੜੀ ਸੜਕ ਦੇ ਉੱਤੇ ਹੈ, ਮੇਨ ਜੀ ਟੀ ਹਾਈਵੇ ਦੇ ਉੱਤੇ, ਉਹਦਾ 2 ਲੱਖ ਰੁਪਏ ਪ੍ਰਤੀ ਏਕੜ, ਉਦੋਂ ਪਿੱਛੇ ਹਟ ਜਾਓ 1 ਲੱਖ ਰੁਪਏ, ਉਦੋਂ ਪਿੱਛੇ ਹਟ ਜਾਓ 50,000, 25-30-40 ਲੱਖ ਤੋਂ ਘੱਟ ਕਿਤੇ ਕਿੱਲਾ ਮਿਲਦਾ ਹੀ ਨਹੀਂ। ਉੱਥੇ ਤਾਂ ਗੌਰਮੈਂਟ ਹੀ 100 ਕਿੱਲਾ ਜ਼ਮੀਨ ਲੈ ਕੇ ਦੇ ਦੂ, 1 ਕਰੋੜ ਦੀ ਆਏਗੀ, ਕੀ ਫਰਕ ਪੈ ਜਾਏਗਾ ਸਰਕਾਰ ਨੂੰ? ਉੱਥੇ ਸਾਡੇ ਦੇਣੀ ਬਹੁਤ ਔਖੀ ਹੈ, ਫਿਰ ਇਕੱਠੀ ਮਿਲਦੀ ਨਹੀਂ, ਉੱਥੇ ਮਿਲਦੀ ਵੀ ਹੈ 1,000 ਏਕੜ ਲੈ ਲਓ। ਸੋ ਇਹ ਵੀ 2-3 ਗੱਲਾਂ ਹੈ, ਇੰਨੀਆਂ ਔਖੀਆਂ ਸਥਿਤੀਆਂ ਦੇ ਬਾਵਜੂਦ ਵੀ ਅਸੀਂ ਜੇ ਇੰਡਸਟਰੀ ਨੂੰ ਸੱਦਾ ਦੇ ਰਹੇ ਹਾਂ ਜਾਂ ਲਵਾ ਰਹੇ ਹਾਂ ਬਹੁਤ ਵੱਡੇ ਪੈਮਾਨੇ 'ਤੇ ਪੰਜਾਬ 'ਚ, ਤਾਂ ਫਿਰ ਲੋਕਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਸਰਕਾਰ ਨੂੰ ਕਿ ਇੰਨੀਆਂ ਉਲਟ ਪ੍ਰਸਥਿਤੀਆਂ ਦੇ ਬਾਵਜੂਦ ਵੀ ਅਸੀਂ ਇੰਡਸਟਰੀ ਲਵਾਈ। ਇਹ ਮਲੂਕਾ ਸਾਹਿਬ ਖਬਰਾਂ 'ਚ ਆਉਂਦਾ, ਬਾਕੀ ਤੁਹਾਨੂੰ ਪਤਾ ਹੋਊਗਾ, ਤੁਸੀਂ ਇਸ ਮੁਲਕ 'ਚ ਰਹਿੰਦੇ ਹੋ, ਕਿ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਜਿਹੜੀ ਨਸ਼ੇ 'ਚ ਬੜੀ ਹੈ ਪੰਜਾਬ ਦੀ, ਹਰ ਖਬਰ ਰੋਜ਼ਾਨਾ ਕੋਈ ਨਾ ਕੋਈ ਖਬਰ ਹੁੰਦੀ ਆ, ਉਹਦਾ ਕੀ ਕਾਰਨ? ਵੈਸੇ ਵੀ ਤੁਸੀਂ ਬੜਾ ਚੰਗਾ ਕੁਐਸਚਨ ਕੀਤਾ, ਧੰਨਵਾਦ ਤੁਹਾਡਾ। ਵੇਖੋ, ਜਿਹੜੀ ਨਸ਼ਿਆਂ ਦੀ ਗੱਲ ਹੈ, ਮੈਂ ਮਨੁੱਖਰ ਤਾਂ ਕਿਸੇ ਗੱਲ ਤੋਂ ਹੁੰਦਾ ਨਹੀਂ, ਨਾ ਮੇਰਾ ਸੁਭਾਅ ਕਿ ਮੈਂ ਮਨੁੱਖ ਹੋਵਾਂ ਕਿਸੇ ਗੱਲ ਤੋਂ। ਨਸ਼ੇ ਇਕੱਲੇ ਇੱਥੇ ਨਹੀਂ, ਸਾਰੀ ਦੁਨੀਆਂ 'ਚ, ਤੁਸੀਂ ਜਿਹੜੇ ਮਰਜ਼ੀ ਮੁਲਕ 'ਚ ਚਲੇ ਜਾਓ, ਚੰਗੇ ਤੋਂ ਚੰਗੇ ਜਿੱਥੇ ਕਹਿੰਦੇ ਅਮਰੀਕਾ ਚਲੇ ਜਾਓ, ਇਹਨਾਂ ਨਸ਼ਿਆਂ ਦੇ ਨਾਲ ਹੀ ਸਾਡੇ ਨਾਲ ਜ਼ਿਆਦਾ ਨੇ, ਜਿਹੜਾ ਭਰੀਆਂ ਪਈਆਂ ਨੇ ਉੱਥੇ ਵੀ ਜੀ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਸਾਰਿਆਂ 'ਚ ਹੀ ਹੈਗੇ ਨੇ। ਪਰ ਮੈਂ ਨਹੀਂ ਕਿਸੇ ਦੀ ਗੱਲ ਕਰਦਾ, ਕਿ ਮੈਂ ਤਾਂ ਕਹਿੰਦਾ ਸਾਨੂੰ ਨਸ਼ੇ ਨਹੀਂ ਚਾਹੀਦੇ, ਅਸੀਂ ਨਸ਼ਿਆਂ ਤੋਂ ਬਚਣਾ ਚਾਹੀਦਾ, ਸਾਨੂੰ ਨਸ਼ੇ ਅੱਜ ਦੇ ਨਹੀਂ।
ਜਿਹੜੇ ਦੂਜੇ ਲੋਕ ਨੇ ਸਾਧੂ ਸੰਤ ਜੋ ਹੋਰ ਜ਼ਿਆਦਾ ਸੁੱਕੇ ਦੀ ਢਡਾਈ ਜੀ ਬਣਾ ਕੇ ਪੀ ਲੈਂਦੇ ਨੇ, ਜਿਹੜੇ ਲੋਕੀ ਕੰਮ ਕਰਦੇ ਸੀ ਉਹ ਅਫੀਮ ਖਾ ਲੈਂਦੇ ਸੀ। ਉਹਦੇ ਨਾਲ ਲੋਕੀ ਦੱਸਦੇ ਆ ਸਿਆਣੇ ਬੰਦੇ, ਦੇਖੋ ਮੈਂ ਤਾਂ ਕਦੇ ਕੋਈ ਨਸ਼ਾ ਕੀਤਾ ਨਹੀਂ, ਮੈਨੂੰ ਪਤਾ ਨਹੀਂ ਵੀ ਨਸ਼ੇ ਦੀ ਟੈਸਟ ਕੀ ਹੁੰਦੇ ਨੇ, ਪਰ ਜਿਹੜੇ ਲੋਕ ਦੱਸਦੇ ਨੇ ਉਹ ਕਹਿੰਦੇ ਅਫੀਮ ਦੇ ਬੜੇ ਫਾਇਦੇ ਨੇ। ਜਿਹੜੇ ਖਾਂਦੇ ਲੋਕ ਨੇ ਜੋ ਉਹਦੇ ਨਾਲ ਗੱਲ ਕਰੀਏ ਉਹ ਕਹਿੰਦੇ ਨੇ, ਉਹ ਕਹਿੰਦੇ ਜੀ ਇਹਦੇ ਨਾਲ ਰੰਗ ਨਹੀਂ ਹੁੰਦਾ ਜੀ, ਇਹਦੇ ਨਾਲ ਰੇਸ਼ਾ ਨਹੀਂ ਹੁੰਦਾ ਜੀ, ਇਹਦੇ ਨਾਲ ਕੰਮ ਜ਼ਿਆਦਾ ਹੁੰਦਾ, ਪਤਾ ਨਹੀਂ ਹੁਣ ਤਾਂ ਖਾਣ ਪਰ ਮੇਰੀ ਸਮਝ ਵੀ ਲੋਕਾਂ ਨੂੰ ਜਿੰਨਾ ਇੱਕ ਥੋੜ੍ਹੀ ਜਿਹੀ ਵੱਡੀ ਮੈਂ ਕਹਿੰਦਾ ਵੀ ਗਲਤੀ ਹੋਈ ਹੈ ਕਿ ਲੋਕਾਂ ਨੂੰ ਪਹਿਲਾਂ ਸਾਨੂੰ ਜਾਗਰੂਕ ਕਰਨਾ ਚਾਹੀਦਾ ਸੀ ਸਾਰੇ ਕੰਮ ਬਾਰੇ ਕਿ ਨਸ਼ੇ ਮਾੜੇ ਨੇ, ਫੀਮ ਮਾੜੀ ਹੈ, ਸ਼ਰਾਬ ਮਾੜੀ ਹੈ, ਸਿਗਰਟ ਮਾੜੀ ਹੈ, ਗਾਂਜਾ ਮਾੜਾ, ਇੱਕਦਮ ਜਿਹੜੀ ਚੀਜ਼ 'ਤੇ ਬੰਦੀ ਲੱਗ ਗਈ ਨਾ ਉਦੋਂ ਉਹਦੇ ਨਾਲ ਉਲਟੇ ਇਫੈਕਟ ਆ ਗਏ ਸਾਡੇ ਉੱਤੇ ਸਿਰਾਂ, ਕਿਉਂਕਿ ਲੋਕ ਹੋਰ ਗੰਦੇ ਨਸ਼ੇ ਖਾਣ ਲੱਗ ਗਏ, ਕੋਈ ਗੋਲੀਆਂ ਖਾਈ ਜਾਂਦਾ, ਕੋਈ ਟੀਕੇ ਲਾਈ ਜਾਂਦਾ, ਕੋਈ ਕੁਛ ਕਰਦਾ, ਇਹ ਗਲਤ ਹੋ ਗਿਆ ਕੰਮ। ਜੇ ਲੋਕਾਂ ਨੂੰ ਪਿਆਰ ਨਾਲ ਜਾਗਰੂਕ ਕਰਕੇ ਉਹਨਾਂ ਨਸ਼ਿਆਂ ਬਾਰੇ ਦੱਸਿਆ ਜਾਂਦਾ ਕਿ ਫੀਮ ਮਾੜੀ ਹੈ, ਸ਼ਰਾਬ ਮਾੜੀ ਹੈ, ਗਾਂਜਾ ਮਾੜਾ, ਅਤੇ ਨਵਿਆਂ ਨੂੰ ਨਾ ਲੱਗਣ ਦਿੱਤਾ ਜਾਂਦਾ, ਫਿਰ ਤਾਂ ਅੱਛੀ ਗੱਲ ਸੀ। ਸੋ ਕਾਲੇ 'ਚ ਜਿਹੜੇ ਕੋਈ ਫੈਸਲੇ ਹੋਊਗਾ ਉਹਦੇ ਰਿਜ਼ਲਟ ਸਿਗਾ ਹੁਣ ਸਾਡੇ ਵਾਸਤੇ ਠੀਕ ਨਹੀਂ ਆਏ, ਪਰ ਮੈਨੂੰ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਮਿਹਨਤ ਕੀਤੀ ਹੈ। ਅੱਜ ਦੀ ਨਹੀਂ, ਨਸ਼ੇ ਤੋਂ ਪਿਛਲੀ ਹਰ ਸਰਕਾਰ ਦੇ ਵਿੱਚ ਰਹੇ ਨੇ ਘੱਟ ਵੱਧ ਗਿਣਤੀ ਦੇ ਵਿੱਚ, ਪਰ ਇੰਨੇ ਨਹੀਂ ਜਿੰਨਾ ਸਾਡਾ ਪ੍ਰਚਾਰ ਕੀਤਾ ਜਾ ਰਿਹਾ। ਤਾਂ ਇਹ ਗੱਲ ਪੰਜਾਬ 'ਚ ਨਹੀਂ, ਸਾਡੇ ਨਾਲ ਗੋਆ 'ਚ ਸਾਡੇ ਨਾਲ ਜ਼ਿਆਦਾ ਨੇ, ਦਿੱਲੀ ਸਾਡੇ ਨਾਲ ਜ਼ਿਆਦਾ ਨੇ, ਬੰਬੇ ਸਾਡੇ ਨਾਲ ਜ਼ਿਆਦਾ ਨੇ, ਯੂਪੀ ਸਾਡੇ ਨਾਲ ਜ਼ਿਆਦਾ ਨੇ। ਮੈਨੂੰ ਸਾਲ ਹੋ ਗਿਆ ਯੂਪੀ ਜਾਣ ਦਾ ਮੌਕਾ ਮਿਲਿਆ, ਅਲਾਹਾਬਾਦ। ਮੈਂ ਵੈਸੇ ਹੀ ਉੱਥੇ ਪੁੱਛਣ ਲੱਗ ਗਿਆ ਲੋਕਾਂ ਨੂੰ, ਰਾਤ ਰਹਿ ਕੇ ਆਇਆ ਸੀਗਾ, ਮੈਂ ਕਿਹਾ ਨਸ਼ਿਆਂ ਦਾ ਇੱਥੇ ਕੀ ਹਾਲ ਆ, ਉਹਦੇ 'ਚ ਕਿਹੜਾ ਚਾਹੀਦਾ ਦੱਸੋ ਜਾ ਕੇ। ਮੈਂ ਕਿਹਾ ਮੈਂ ਨਹੀਂ ਖਾਧਾ, ਮੈਂ ਤਾਂ ਵੈਸੇ ਹੀ ਪੁੱਛਿਆ, ਮੈਨੂੰ ਨਹੀਂ ਕਿਸੇ ਨਸ਼ੇ ਦੀ ਲੋੜ, ਅਤੇ ਮੈਂ ਤਾਂ ਕਹਿੰਦੀ ਹਰ ਨਸ਼ਾ ਦੱਸੋ ਕਿਹੜਾ ਉੱਥੇ, ਕਿਉਂਕਿ ਉੱਥੋਂ ਦੀ ਗੌਰਮੈਂਟ ਫੜਦੀ ਨਹੀਂ। ਅਸੀਂ ਕੀਤਾ ਤਾਂ ਫੜ ਕੇ ਸਖਤੀ ਕਰਕੇ, ਅਸੀਂ ਤਾਂ ਸਮਗਲਰਾਂ ਨੂੰ ਫੜ ਕੇ ਜਿਹੜਾ ਨਹੀਂ ਦਿੱਤਾ, ਉਲਟਾ ਉਹਦਾ ਪ੍ਰਚਾਰ ਹੋ ਗਿਆ ਜੀ ਬੜੇ ਨਸ਼ੇ ਜੋ ਐਡੇ ਐਡੇ ਸਮਗਲਰ ਨੂੰ ਫੜ ਲਏ ਜੀ, ਤਾਂ ਬਹੁਤ ਨਸ਼ੇ ਸੀਗੇ ਉੱਥੇ, ਫੜਦੇ ਹੀ ਨਹੀਂ, ਜਦੋਂ ਪਰਚੇ ਹੀ ਨਹੀਂ ਦਿੰਦੇ ਫੜ ਕੇ ਕਿਸੇ ਨੂੰ, ਪੜਦੇ ਨਹੀਂ, ਅਤੇ ਆਪੇ ਉੱਥੇ ਪਤਾ ਹੀ ਨਹੀਂ ਲੱਗਦਾ ਨਸ਼ੇ ਹੈਗੇ ਕਿ ਨਹੀਂ, ਫੜਦੀ ਨਹੀਂ ਗੌਰਮੈਂਟ ਉੱਥੋਂ ਦੀ। ਸੋ ਇਹ ਸਾਡੇ 'ਤੇ ਉਲਟੀ ਗਈ ਸੀਗੀ ਗੱਲ, ਸਾਨੂੰ ਸ਼ਾਬਾਸ਼ ਦੇਣ ਦੀ ਬਜਾਏ ਨਾ ਸਾਡੀ ਬਦਨਾਮੀ ਕਰਤੀ ਇਸ ਗੱਲ ਦੇ ਨਾਲ। ਸਰਕਾਰ ਨੂੰ ਚਾਹੀਦਾ ਸੀ ਐਡੇ ਵੱਡੇ ਵੱਡੇ ਮਗਰਮੱਛ ਸਿੰਦਰ ਦਿੱਤੇ ਬਣ ਕੇ, ਹੁਣ ਜਿਹਨੂੰ ਫੜਾਂਗੇ ਸਮਗਲਰ ਨੂੰ, ਉਹ ਜੀ ਵਜ਼ੀਰਾਂ ਦਾ ਜਾਂ ਐਮ ਐਲ ਏ ਦਾ ਨਾਂ ਲੈ ਲਓ ਤਾਂ ਲਊਗਾ ਹੀ, ਜਦੋਂ ਜਿਹਨੂੰ ਫੜ ਕੇ ਅਸੀਂ ਅੰਦਰ ਦਿੱਤਾ, ਜਿਹਦੀ ਰੋਟੀ ਰੋਜੀ ਬੰਦ ਕਰਤੀ ਅਸੀਂ ਇਸੇ ਕੰਮ 'ਤੇ ਚੱਲਦੀ, ਉਹ ਤਾਂ ਸਾਨੂੰ ਬਦਨਾਮ ਕਰੂਗੀ। ਅਤੇ ਜੇ ਲੋਕ ਵੀ ਕਹਿਣ ਵੀ ਹਾਂ ਜੀ ਫਲਾਣਾ ਸਮਗਲਰ ਕਹਿੰਦਾ ਜੀ, ਫਲਾਣਾ ਲੀਡਰ ਨਾਲ ਮੇਰੇ ਤੋਂ ਸਵਾਦ ਨਹੀਂ, ਜੇ ਤਾਂ ਬੜੀਆਂ ਗੱਲਾਂ ਨਾ, ਜੇ ਸਾਡੇ ਸਵਾਦ ਹੁੰਦੇ ਅਸੀਂ ਫੜਦੇ ਕਿਉਂ। ਸੋ ਇਸ ਕਰਕੇ ਪਰ ਹੁਣ ਨਵੀਂ ਇੱਕ ਆਈ ਹੈ ਜਿਹੜੀ ਸਾਨੂੰ ਖੁਸ਼ੀ ਦੀ ਗੱਲ ਹੈ, ਅਤੇ ਰਿਜ਼ਲਟ ਬੜੇ ਚੰਗੇ ਆ ਗਏ ਨੇ, ਹੁਣ ਪੰਜਾਬ 'ਚ ਚਰਚਾ ਵੀ ਨਹੀਂ ਹੈਗੀ ਨਸ਼ਿਆਂ ਦੀ, ਰਿਜ਼ਲਟ ਆਉਣ ਲੱਗ ਗਏ ਨੇ, ਹੁਣੇ ਭਰਤੀ ਹੋਈ ਆ ਫੌਜ 'ਚ। ਸਾਡੀ ਗੱਲ ਛੱਡ ਦਿਓ, ਪੰਜਾਬ ਸਰਕਾਰ ਤਾਂ ਕਹੇ ਤੋਂ ਵੀ ਸ਼ਾਇਦ ਸੱਚਨਾ ਦਾ ਆਉਂਦੀ ਹੋਵੇ, ਫੌਜ ਨੇ ਭਰਤੀ ਕੀਤੀ ਹੈ ਪਟਿਆਲੇ ਅਤੇ ਬਠਿੰਡੇ, 6,500 ਬੱਚਾ ਭਰਤੀ ਹੋਇਆ ਉਹ 'ਚ। ਉਹ ਮੈਡੀਕਲ ਟੈਸਟ ਲੈਂਦੇ ਨੇ ਪੰਜਾਬ ਦੇ ਬੱਚਿਆਂ ਦਾ ਪਹਿਲਾਂ, ਤਾਂ ਭਰਤੀ ਕਰਦੇ ਵਿੱਚ 6,500 'ਚੋਂ ਇੱਕ ਵੀ ਬੱਚਾ ਨਹੀਂ ਆਇਆ ਨਸ਼ੇ ਦੇ ਵਿੱਚ, ਅਤੇ ਸਾਡੇ ਵਾਸਤੇ ਮਾਣ ਅਤੇ ਖੁਸ਼ੀ ਵਾਲੀ ਗੱਲ ਹੈ। ਸਾਡੇ ਚੰਗੇ ਰਿਜ਼ਲਟ ਆਏ ਨੇ ਇਸ ਵਾਸਤੇ, ਜਿਹੜੇ ਲੋਕ ਪ੍ਰਚਾਰ ਕਰਦੇ ਸੀ ਉਹਨਾਂ ਦੇ ਮੂੰਹ 'ਤੇ ਇਕਰਾਰੀ ਚਪੇੜ ਹੈ ਕਿ ਇਹ ਗੱਲ ਨਹੀਂ ਹੈਗੀ ਨਸ਼ਿਆਂ ਦੀ, ਜਿੰਨਾ ਨਸ਼ਿਆਂ ਨਾਲ ਪੰਜਾਬ ਨੂੰ ਬਦਨਾਮ ਕਰ ਛੱਡਿਆ। ਨਸ਼ੇ ਮਾੜੇ ਮੋਟੇ ਸਾਰੇ ਮੁਲਕਾਂ 'ਚ ਹੀ, ਉਹੋ ਜਿਹੇ ਪੰਜਾਬ 'ਚ ਵੀ ਹੋਣਗੇ, ਪਰ ਫਿਰ ਵੀ ਆਹ ਜਿਹੜੀ ਸਾਡੇ ਵਾਸਤੇ ਬੜੀ ਪ੍ਰਭਾਵ ਜਿਹੜੀ ਮਿਲਟਰੀ ਦੀ ਰਿਪੋਰਟ ਹੈ, ਇਹ ਬੜੀ ਸਾਡੇ ਵਾਸਤੇ ਹੌਸਲਾ ਵਧਾਊਗਾ, ਅਸੀਂ ਹੋਰ ਤਕੜੇ ਹੋ ਕੇ ਇਹਨਾਂ ਨਸ਼ਿਆਂ ਨੂੰ ਰੋਕਣ ਲਈ ਜੋਰ ਲਾਵਾਂ ਜੀ। ਦੋਸਤੋ, ਸਾਡੀ ਗੱਲਬਾਤ ਚੱਲ ਰਹੀ ਹੈ ਮੰਤਰੀ ਸਾਹਿਬ ਦੇ ਨਾਲ, ਛੋਟੇ ਜਿਹੇ ਬ੍ਰੇਕ ਤੋਂ ਬਾਅਦ ਵਾਪਸ।